بسم اللہ الرحمن الرحیم، السلام علیکم تمام دوستوں کو ویلکم کرتے ہیں اپنے یوٹیوب چینل پہ، اس دعا کے ساتھ کہ آپ جہاں رہیں خوش رہیں اور دوسروں میں خوشیاں بانٹتے رہیں۔ دوستو آج ہم موجود ہیں ایک بڑے ہی زبردست قسم کے کیٹل اینڈ زرعی فارم پر، جس کے آنر ایک محنتی پڑھے لکھے اور ینگ فارمر ہیں جنہوں نے کم وقت میں کامیابی کے جھنڈے گاڑے۔ تو چلیں آج آپ لوگوں کی ملاقات کرواتے ہیں اور آپ لوگوں کو فارم کی وزٹ کرواتے ہیں۔ تو چلیں آج کی ویڈیو دیکھتے ہیں۔ یہ پردہ سکرین پہ آپ کو ان کے فارم کی فوٹو نظر آ رہی ہیں۔ یہ چارہ کاٹنے والی مشین ہے، دو قسم کی انہوں نے مشین لگائی ہوئی ہے کہ اگر بجلی نہ بھی ہو تو بھی کام نہ رکے۔ یہ ایک پیٹر انجن ہے، اس کے ساتھ بھی شافٹ لگا کے اس کو بھی کام میں لایا جا سکتا ہے۔ یہ فارم کا درمیانی پوشن ہے۔ یہ جو کمرہ آپ کو ابھی پردہ سکرین پر نظر آ رہا ہے، اس میں توڑی سے یہ بھرا ہوا تھا، ابھی تو توڑی تقریباً ختم ہو چکی ہے۔ یہ بھینسوں کا باڑا ہے، اس میں ساری بھینسیں ابھی باہر ہیں، اس کمرے میں ابھی کوئی بھینس نہیں ہے۔ یہ بھینس کا چھوٹا بچہ، ابھی ہم آپ کو باقی وزٹ کرواتے ہیں۔ اس فارم کے تقریباً تین چار پوشن انہوں نے علیحدہ علیحدہ بنائے ہوئے ہیں اور جانوروں کو ان کی اقسام کے لحاظ سے علیحدہ علیحدہ باؤنڈری کیا ہوا ہے۔ یہ ابھی ہم باہر والے پوشن میں آگے ہیں جہاں پہ دھوپ میں بھینسیں آپ کو نظر آ رہی ہیں باندھی ہوئی۔ یہ کچھ بھینسیں دودھ دینے والی ہیں، یہ تازہ ہیں، یہ ان کو سائے میں باندھا ہوا ہے۔ یہ چند بکریاں بھی انہوں نے ساتھ رکھی ہوئی ہیں اپنا شوق کے لیے، آپ کو میں ذرا زوم کر کے دکھاتا ہوں۔ تو یہ جو یہ بھینسیں آپ کو نظر آ رہی ہیں، یہ ساری نیلی راوی کی بھینسیں۔ یہ سامنے جو آپ کو ابھی سکرین پہ نظر آ رہا ہے، یہ تالاب ہے جو کہ ڈیری فارم کا زیور ہے۔ جس ڈیری فارم پہ تالاب نہ ہو تو بھینسوں کو کافی مشکلات ہوتی ہیں نہانے میں، پانی پلانے میں۔ یہ جو سیڑھیاں آپ کو میں نے ابھی دکھائی ہیں، یہ سیڑھیاں سے اوپر رہائش کا کمرہ ہے، یہ آپ کو میں دکھاتا ہوں۔ یہ پودا لگایا ہوا ہے، بڑے ہی بہترین طریقے سے اس کی کیئر کر رہے ہیں۔ یہ بھینسوں کا رستہ آپ کو نظر آ رہا ہے تالاب میں جانے کے لیے، ادھر سے ہی یہ باہر آتی ہیں۔ اور یہ جو پوشن ہے، اس میں ایسے جانور ہیں جو ابھی دودھ نہیں دیتے، کٹیاں۔ یہ پانی پینے کا بھی بہترین قسم کا نظام۔ یہ بھی سارے جانور آرام کر رہے ہیں۔ پورے فارم پہ ایک ہی گائے ہے، باقی ساری بھینسیں ہیں۔ میں کوشش کرتا ہوں کہ آپ کو فارم کی ہر ایک چیز دکھا سکوں۔ یہ جو کھلی آپ کو نظر آ رہی ہے، یہ دونوں سائڈوں پہ کھلی ہے، تو اس میں تقریباً 30 جانور ایک ٹائم پہ گزارا کر سکتے ہیں۔ یہ ساری بھینسیں آپ کو جو نظر آ رہی ہیں، یہ ساری دودھ دینے والی ہیں۔ یہ وہی تالاب جو پہلے ہم نے آپ کو دکھایا ہے، ابھی اس میں کوئی جانور نہیں ہے۔ یہ سیڑھیاں آپ کو نظر آ رہی ہیں، یہ اوپر کوارٹر کے لیے ہیں، بہترین قسم کی اوپر رہائش ہے۔ جو ادھر ملازم کام کرتے ہیں وہ ادھر ہی رہتے ہیں، ساتھ فیملی بھی رکھی ہوئی ہیں۔
बहुत ही अच्छा इंतज़ाम। अभी हम आपकी मुलाकात करवाएंगे इस फार्म के ऑनर और इस फार्म के मालिक से। अस्सलाम वालेकुम। भजन, क्या हाल जी? ठीक हो? खरीत से ठीक है? जी जरा अपना तारफ कर दो। चौधरी मोहम्मद यासीन। चौधरी मोहम्मद यासीन। चौधरी मोहम्मद यासीन साहब, जरा सानू दसो जरा कि तुहाडे ज़हन च किस तरह ख्याल आया ए काम शुरू करन दा? ख्याल तो मेरा वड्डा भाई सी ओहदा सी। अच्छा, मास्टर डॉक्टर मोहम्मद तारफ। माशाल्लाह, जिहड़े फौत हो गए ने, अल्लाह पाक उहनां नूं जन्नत उहनां दा शौक सी ते उहनां दे शौक नाल असीं वी इस पासे आए। जबरदस्त। हां जी, उहदे शौक नूं वी असीं अग्गे चला रहे। चला रहे, ठीक है, जबरदस्त जी। अल्लाह पाक तुहानूं तौफीक दे जी। ਤੇ ਭਾਈ ਯਾਸੀਨ ਨੇ ਕਿੰਨਾ ਸਾਹ ਜੇ ਜਰਾ ਸ਼ੁਰੂ ਕੀਤੇ? ਇਹ ਤਕਰੀਬ ਸਾਨੂੰ ਇੱਕ ਸਾਲ ਹੋ ਗਿਆ। ਇੱਕ ਸਾਲ ਤੇ ਇਸ ਵਕਤ ਤੁਹਾਡੇ ਫਾਰਮ 'ਚ ਕਿੰਨੇ ਜਾਨਵਰ ਨੇ ਅਤੇ ਟੋਟਲ ਕਪੈਸਿਟੀ ਕਿੰਨੀ ਹੈ ਤੁਹਾਡੇ ਕੋਲ? ਇਸ ਟਾਈਮ ਤਕਰੀਬਨ ਕੋਈ 35-40 ਜਾਨਵਰ ਨੇ। 35-40 ਜਾਨਵਰ ਨੇ ਤੇ ਪੂਰੇ ਫਾਰਮ ਦੀ ਕਪੈਸਿਟੀ ਕਿੰਨੀ ਹੈ? ਤਕਰੀਬਨ ਕੋਈ 50 ਤੋਂ ਜ਼ਿਆਦਾ ਹੈ, 100 ਵੀ ਕਵਰ ਹੋ ਜਾਏ, 4 ਕਨਾਲ ਜਗ੍ਹਾ। ਇਤਨੇ ਜਾਨਵਰ, ਯਾਨੀ ਕਿ ਤੁਸੀਂ ਆਪਣੀ ਮਰਜ਼ੀ ਨਾਲ ਰੱਖੇ? ਮਰਜ਼ੀ ਨਾਲ ਹੀ। ਠੀਕ ਹੋ। ਅਤੇ ਜਾਨਵਰ ਖਰੀਦਣ ਵਾਸਤੇ ਤੁਸੀਂ ਕੀ ਤਰੀਕਾਕਾਰ ਇਖਤਿਆਰ ਕਰਦੇ ਹੋ, ਵਪਾਰੀ ਕੋਲੋਂ ਜਾਂ ਕਿਸੇ ਡੇਰਿਆਂ ਕੋਲੋਂ ਜਾਂ ਮੰਡੀ? ਅਸੀਂ ਮੰਡੀਆਂ 'ਚੋਂ ਵੀ ਖਰੀਦੇ ਆ, ਵਪਾਰੀ ਕੋਲ ਵੀ ਖਰੀਦੇ ਆ। ਅੱਛਾ, ਘਰ 'ਚ ਵੀ ਖਰੀਦੇ ਹੋ? ਘਰ 'ਚ ਵੀ। ਯਾਨੀ ਕਿ ਜਿਹੜਾ ਜਾਨਵਰ ਜਾਨਵਰ ਲੱਗਦਾ ਫਿਰ ਉਹਦੇ ਨਾਲ ਰੇਟ ਬਾਰਗੇਨ ਕਰਕੇ ਤੇ ਖਰੀਦ ਲਈ। ਅਤੇ ਸਰ ਜ਼ਰਾ ਦੱਸੋ ਕਿ ਤੁਹਾਡੇ ਕੋਲ ਸਾਂਡ ਕਿਤਨੇ ਨੇ? ਸਾਂਡ ਮੇਰੇ ਕੋਲ 2 ਨੇ। 2, ਮਾਸ਼ਾਅੱਲਾ ਜੀ। ਇਹ ਵੀ ਸੁਣਨਾ ਚਾਹਿਆ ਕਿ ਜ਼ਿਆਦਾ ਦੁੱਧ ਲੈਣ ਵਾਸਤੇ ਜਾਂ ਅੱਛੀ ਨਸਲ ਵਾਸਤੇ ਸਾਂਡ ਵੀ ਅੱਛੀ ਨਸਲ ਦਾ ਹੋਣਾ ਜ਼ਰੂਰੀ ਹੈ? ਬਹੁਤ ਜ਼ਿਆਦਾ ਫਾਰਮਰ ਨੇ ਜਿਹੜੇ ਸਾਂਡ 'ਤੇ ਤਵੱਜਾ ਨਹੀਂ ਦਿੰਦੇ, ਮੱਝ 'ਤੇ ਦਿੰਦੇ ਨੇ ਲੇਕਿਨ ਸਾਂਡ 'ਤੇ ਨਹੀਂ ਦਿੰਦੇ ਕਿ ਉਹ ਕਿਹੜੀ ਨਸਲ ਜ਼ਰੂਰੀ ਹੈ। ਜੀ ਜੀ। ਅੱਛਾ ਸਰ, ਜ਼ਰਾ ਦੱਸੋ ਕਿ ਕਿੰਨੀ ਜ਼ਮੀਨ ਹੈ ਜਿਹਦੇ ਜਿਹੜੀ ਤੁਸੀਂ ਇਸਤੇਮਾਲ ਕਰ ਰਹੇ ਹੋ ਚਾਰੇ ਵਾਸਤੇ? 10 ਕਿੱਲੇ ਹੈ। ਇਹ ਸਾਰੀ ਆਪਣੀ ਜੀ ਜਾਂ ਠੇਕੇ 'ਤੇ ਲਈ ਦੀ? ਨਹੀਂ, ਆਪਣੀ। ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅਤੇ ਕਿਹੜੀ ਕਿਹੜੀਆਂ ਬਿਮਾਰੀਆਂ ਜਿਹੜੀਆਂ ਤੁਹਾਡੀ ਨਜ਼ਰ 'ਚ ਗੁਜ਼ਰੀਆਂ ਨੇ ਮੁਤਾਸਰ ਕਰਦੀਆਂ ਨੇ? ਸਾਨੂੰ ਕੁਛ ਮੁਤਾਸਰ ਕੀਤਾ ਜਾਨਵਰ ਦਾ ਪਿੱਛਾ ਦੇਣ ਨੇ। ਅੱਛਾ, ਅਤੇ ਬਕਾਇਆ ਕਿਸੇ ਚੀਜ਼ ਨੇ ਸਾਨੂੰ ਮੁਤਾਸਰ ਨਹੀਂ ਕੀਤਾ, ਸਵਾਏ ਉਹਦੇ। ਨਹੀਂ, ਉਹ ਮਾਸ਼ਾਅੱਲਾ ਠੀਕ ਹੈ। ਠੋਰ ਵਗੈਰਾ ਜਿਹੜੀ ਤੁਸੀਂ ਖੁਦ ਕੇਅਰ ਕਰ ਲਈ ਉਹਦੀ? ਸਾਡੇ ਜਾਨਵਰਾਂ ਨੂੰ ਮਾਸ਼ਾਅੱਲਾ ਕੋਈ ਪ੍ਰੋਬਲਮ ਨਹੀਂ। ਠੀਕ ਹੈ। ਅਤੇ ਜਿਹੜਾ ਪਿੱਛਾ ਦੇਣ ਵਾਲਾ ਦੱਸੀ ਪਿਓ, ਜਿਹੜਾ ਨੁਕਸ ਹੈ ਇਹਦਾ, ਇਹਦੇ ਵਾਸਤੇ ਤੁਸੀਂ ਕੀ ਕੇਅਰ ਕੀਤੀ ਹੈ? ਅਸੀਂ ਬਹੁਤ ਜ਼ਿਆਦਾ ਕੇਅਰ ਕੀਤੀ ਹੈ, ਲੇਕਿਨ ਨਹੀਂ ਕੋਈ ਐਡਾ ਨਹੀਂ ਬਿਹਤਰ ਹੋਇਆ। ਅੱਛਾ, ਲੇਕਿਨ ਹੁਣ ਮਾਸ਼ਾਅੱਲਾ ਜਿੰਨੇ ਜਾਨਵਰ ਆ ਸਾਡੇ ਠੀਕ ਨੇ, ਸਾਫ਼। ਜ਼ਬਰਦਸਤ। ਅਤੇ ਸਾਨੂੰ ਜ਼ਰਾ ਦੱਸੋ ਕਿ ਮੱਝਾਂ ਦੇ ਫਾਰਮ ਵਾਸਤੇ ਤਲਾਬ ਕਿਤਨਾ ਜ਼ਰੂਰੀ ਹੈ? ਤਲਾਬ ਸਭ ਤੋਂ ਬਹੁਤ ਹੀ ਜ਼ਰੂਰੀ ਹੈ ਜੀ। ਜਾਨਵਰ ਆ ਪਾਣੀ ਦਾ, ਇਹਦੇ ਵਾਸਤੇ ਪਾਣੀ ਬਹੁਤ ਜ਼ਰੂਰੀ ਹੈ। ਠੀਕ ਹੋ ਗਿਆ, ਠੀਕ। ਗਰਮੀਆਂ 'ਚ ਤਾਂ ਵੈਸੇ ਹੀ ਬਹੁਤ ਜ਼ਰੂਰੀ ਹੈ ਨਾ। ਠੀਕ ਹੈ। ਅਤੇ ਯਾਨੀ ਕਿ ਇੱਕ ਵਾਰੀ ਤਲਾਬ 'ਚ ਛੋੜ ਦਿਓ ਜਾਂ 2 ਵਾਰੀ ਛੋੜ ਦਿਓ? ਨਹੀਂ, ਅਸੀਂ ਤਕਰੀਬਨ 2-3 ਦਫ਼ਾ ਤਲਾਬ 'ਚ ਛੋੜਦੇ। ਮਾਸ਼ਾਅੱਲਾ ਜੀ, ਜ਼ਬਰਦਸਤ। ਅਤੇ ਕੋਈ ਸਪੈਸ਼ਲ ਮਸਾਲਾ ਵੀ ਦਿੰਦੇ ਹੋ ਜਾਨਵਰਾਂ ਨੂੰ? ਹਾਂ, ਹਰਾ ਮਸਾਲਾ, ਪਿਆਜ਼, ਅਦਰਕ, ਹਰੀ ਮਿਰਚ, ਦੇਸੀ ਮਸਾਲਾ। ਦੇਸੀ ਮਸਾਲਾ ਹੀ। ਜ਼ਬਰਦਸਤ। ਅਤੇ ਜਿਹੜੀ ਮੱਝ ਸੂਣ ਵਾਲੀ ਹੁੰਦੀ ਆ, ਉਹਨੂੰ ਸੂਣ ਤੋਂ ਪਹਿਲੇ ਕੋਈ ਖਾਸ ਮਸਾਲਾ ਦਿੰਦੇ ਹੋ? ਉਹਨੂੰ ਦੇਈਦਾ ਜ਼ੀਰਾ, ਦੇਈਦਾ ਕਾਲੀ ਮਿਰਚ, ਦੇਈਦਾ ਖਾਲ ਬਨੋਲਾ। ਠੀਕ ਹੈ। ਔਰ ਤੇਲ ਹੈ, ਕੁਕਿੰਗ ਆਇਲ। ਸਾਨੂੰ ਤਾਂ ਦੱਸੋ ਕਿ ਹਲਦੀ ਤੁਹਾਡੀ ਡੇਲੀ ਦੀ ਰੂਟੀਨ ਕੀ ਹੈ, ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ? ਸਵੇਰ ਟਾਈਮ ਨਾਲ ਉੱਠੀਦਾ, ਨਮਾਜ਼ ਪੜ੍ਹੀਦਾ, ਨਮਾਜ਼ ਪੜ੍ਹਨ ਤੋਂ ਬਾਅਦ ਧਾਰਾ ਸ਼ਾਰਾ ਬੰਦਿਆਂ ਕੋਲ ਕਢਾਈਦਾ। ਠੀਕ ਹੈ। ਧਾਰਾ ਕਢਾਉਣ ਤੋਂ ਬਾਅਦ ਫਿਰ ਦੁੱਧ ਸ਼ੁੱਧ ਘਰ ਖੜੀਦਾ, ਅਤੇ ਬਗੈਰ ਫਿਰ ਜਾਨਵਰ ਬੰਦੇ ਚਲੇ ਜਾਂਦੇ ਨੇ ਪੱਠੇ ਪੁੱਠੇ ਲੈਣ, ਅਸੀਂ ਫਿਰ ਡੇਰੇ ਪੈ ਰਹੇ ਨੇ। ਅਤੇ ਚੋਈ ਸਾਹਿਬ, ਜ਼ਰਾ ਦੱਸਾਂ ਦੱਸੋ ਕਿ ਇਹ ਖੁਦ ਮੈਨੇਜ ਕਰਦੀ ਹੋ ਜਾਂ ਕਿਤਨੇ ਮੁਲਾਜ਼ਮ ਰੱਖੇ ਨੇ ਤੁਸੀਂ? ਮੁਲਾਜ਼ਮ ਸਾਡੇ ਕੋਲ 3 ਨੇ, ਇੱਕ ਟਰੈਕਟਰ ਦਾ, 2 ਮੁਲਾਜ਼ਮ ਨੇ ਜਿਹੜੇ ਆ ਜਾਨਵਰ ਨੂੰ ਮੈਨੇਜ ਕਰਦੇ। ਮਾਸ਼ਾਅੱਲਾ ਜੀ। ਅਤੇ ਸਾਨੂੰ ਜ਼ਰਾ ਦੱਸੋ ਕਿ ਇਹ ਫੀ ਜਾਨਵਰ 'ਤੇ ਕਿੰਨਾ ਤਕਰੀਬਨ ਰੋਜ਼ ਦਾ ਖਰਚਾ ਆ ਜਾਂਦਾ? ਕੋਈ ਜ਼ਿਆਦਾ ਨਹੀਂ, ਜ਼ਮੀਨ ਆਪਣੀ ਹੋਏ ਤਾਂ 100-150-200। ਜ਼ਬਰਦਸਤ, ਜ਼ਬਰਦਸਤ। ਅਤੇ ਸਾਨੂੰ ਜ਼ਰਾ ਦੱਸੋ ਕਿ ਰੋਜ਼ ਦਾ ਇੱਕ ਜਾਨਵਰ ਦੁੱਧ ਕਿੰਨਾ ਦੇ ਰਿਹਾ ਤੁਹਾਨੂੰ? ਸਾਨੂੰ 10 ਕਿਲੋ। 10 ਕਿਲੋ। ਅਤੇ ਜਿਹੜੇ ਨਵੇਂ ਦੋਸਤ ਨੇ ਜਿਹੜੇ ਸ਼ੌਕ ਰੱਖਦੇ ਨੇ ਇਹ ਕੰਮ ਦਾ, ਤੁਸੀਂ ਉਹਨਾਂ ਨੂੰ ਕੀ ਮਸ਼ਵਰਾ ਦਿਵੋਗੇ? ਜਿਹੜਾ ਸ਼ੌਕ ਰੱਖਦੇ ਨੇ, ਸ਼ੌਕ ਹੈ ਤਾਂ ਫਿਰ ਕਰਨ, ਬਹੁਤ ਅੱਛਾ ਕੰਮ ਹੈ, ਬੇਜ਼ਬਾਨਾਂ ਦੀ ਖਿਦਮਤ ਕਰਨ। ਅਤੇ ਇੰਨੇ ਅਰਸੇ ਵਿੱਚ ਤੁਸੀਂ ਸਾਨੂੰ ਦੱਸੋ ਜ਼ਰਾ ਕਿ ਤੁਸੀਂ ਕੀ ਖੋਇਆ ਅਤੇ ਕੀ ਪਾਇਆ? ਅਸੀਂ ਖੋਇਆ ਅਤੇ ਸਵਾਏ ਆਪਣੇ ਵੱਡੇ ਭਾਈ ਦੇ, ਕੁਛ ਨਹੀਂ ਅਤੇ ਮਾਸ਼ਾਅੱਲਾ ਭਾਈ ਪਾਇਆ। ਮਾਸ਼ਾਅੱਲਾ ਜੀ, ਉਹਦੀਆਂ ਦੋਵਾਂ ਨਾਲ। ਕਿੰਨੇ ਜਾਨਵਰ ਨੇ ਇਸ ਟਾਈਮ, ਕਿੰਨੀਆਂ ਮੱਝਾਂ ਨੇ ਤੁਹਾਡੇ ਫਾਰਮ 'ਤੇ ਜਿਹੜੀਆਂ ਦੁੱਧ ਦੇ ਰਹੀਆਂ ਨੇ? ਸਾਡੇ ਕੋਲ 12-13 ਮੱਝਾਂ ਨੇ ਜਿਹੜੀਆਂ ਦੁੱਧ ਦੇ ਰਹੀਆਂ ਨੇ। ਅੱਛਾ। ਅਤੇ 16 ਕੱਟੀਆਂ ਨੇ
ਜਿਹੜੀਆਂ ਸੂਣ ਤੇ ਤਿਆਰ ਨੇ। ਅੱਛਾ, ਜਿਹੜੀਆਂ ਤੁਸੀਂ ਘਟੀਆਂ ਜ਼ਿਕਰ ਕਰ ਰਹੇ ਹੋ ਉਹ ਦੁੱਧ ਅਜੇ ਨਹੀਂ ਦੇ ਰਹੀਆਂ? ਨਹੀਂ, ਉਹ ਸੂਣ ਤੇ, ਉਹ ਤੁਸੀਂ ਖੁਦ ਤਿਆਰ ਕੀਤੀਆਂ ਨੇ ਜਾਂ? ਖੁਦ ਤਿਆਰ ਕੀਤੀਆਂ ਨੇ। ਅੱਛਾ, ਬੱਚੇ ਤਿਆਰ ਕੀਤੇ ਨੇ ਜਾਂ ਲਈਆਂ ਨੇ? ਨਹੀਂ, ਅਸੀਂ ਕੋਈ ਸਾਲ ਡੇਢ ਡੇਢ ਸਾਲ ਦੀਆਂ ਤਿਆਰ ਕੀਤੀਆਂ ਸਰ, ਹੁਣ ਸਾਡੀਆਂ ਮਾਸ਼ਾਅੱਲਾ ਉਹ ਬਰੀਡਿੰਗ ਕਾਰ ਦੀ ਤਿਆਰ ਹੋ ਗਈ ਦੀ। ਅੱਛਾ, ਅਤੇ ਸਾਨੂੰ ਦੱਸੋ ਕਿ ਇਹਨਾਂ ਦੀ ਬਰੀਡਿੰਗ ਵਾਸਤੇ ਸੰਡੇ ਨੂੰ ਤੁਸੀਂ ਖੁਦ ਛੋੜ ਦਿੰਦੇ ਹੋ ਜਾਂ ਤੁਹਾਨੂੰ ਪਤਾ ਚੱਲ ਜਾਂਦਾ ਕੁਛ ਨਿਸ਼ਾਨੀ? ਨਹੀਂ, ਅਸੀਂ ਹਾਤਾ ਬਣਿਆ ਦਾ, ਸ਼ੈੱਡ ਬਣਿਆ ਦਾ, ਉਹਦੇ 'ਚ ਇਹਨਾਂ ਨੂੰ ਛੱਡ ਦਿੰਦੇ ਹਾਂ, ਮਗਰ ਨਾਲ ਹੀ ਸਲਾਹ ਛੱਡ ਦਿੰਦੇ ਹਾਂ। ਯਾਸੀਨ ਸਾਹਿਬ, ਸਾਨੂੰ ਦੱਸੋ ਕਿ ਇਹ ਜਿਹੜਾ ਤੁਹਾਡੇ ਬੈਕ ਸਾਈਡ ਤੇ ਆ ਤੁਸੀਂ ਬਣਾਇਆ ਦਾ, ਇਹ ਤਾਂ ਬਾਇਓ ਗੈਸ ਦਾ ਖੂਹ ਆ ਸਾਡਾ। ਅੱਛਾ, ਇਹ ਗੋਬਰ ਗੈਸ ਤੇ? ਗੋਬਰ ਗੈਸ ਤੇ। ਸਾਨੂੰ ਜਰਾ ਇਹਦਾ ਤਰੀਕਾ ਕਾਰ ਦੱਸ ਦੋ ਚਲਾਉਣ ਦਾ ਜਰਾ। ਇਹ ਜੀ, ਇੱਕ ਸਾਈਡ ਤੋਂ ਇਸ ਜਗ੍ਹਾ ਤੇ ਗੋਬਰ ਪਾਈਦਾ। ਅੱਛਾ, ਇਹ ਜਗ੍ਹਾ ਤੋਂ ਗੈਸ ਬਾਹਰ ਨਿਕਲਦੀ ਹੈ। ਅੱਛਾ, ਇੱਥੇ ਗੋਬਰ ਪਾਈਦਾ? ਹਾਂ ਜੀ। ਅੱਛਾ, ਇਹ ਗੋਬਰ ਗੈਸ ਬਾਹਰ ਨਿਕਲਦੀ ਹੈ। ਅੱਛਾ, ਉਹ ਇਹਦਾ ਓਵਰਫਲੋ ਓਵਰਫਲੋ ਹੈ। ਅੱਛਾ, ਇਹ ਸਾਨੂੰ ਦੱਸੋ ਕਿ ਕਿੰਨੀ ਤੁਸੀਂ ਰੋਜ਼ ਦਾ ਗੋਬਰ ਕਿੰਨਾ ਪਾਉਂਦੇ ਹੋ? ਅਸੀਂ ਇੱਕ ਰੇੜੀ, ਦੋ ਰੇੜੀਆਂ ਆਪਣੀ ਮਰਜ਼ੀ ਨਾਲ ਪਾ ਦੇਈਦਾ। ਤੇ ਕਿਤਨੀ ਦੇਰ? 24 ਘੰਟੇ ਤੱਕ ਚੱਲਦੀ? 24 ਘੰਟੇ। ਅੱਛਾ, ਚੋਈ ਸਾਹਿਬ, ਸਾਨੂੰ ਜ਼ਰਾ ਇੱਕ ਚੀਜ਼ ਅਸੀਂ ਮਿਸ ਕੀਤੀ ਹੈ ਤੁਹਾਡੇ ਫਾਰਮ ਤੇ, ਕਿ ਜਿਹੜੇ ਕਿਸੇ ਜਾਨਵਰ ਨੂੰ ਉਹ ਸ਼ਿਕੰਜਾ ਨਹੀਂ ਹੁੰਦਾ ਲੋਹੇ ਦਾ, ਉਹ 'ਚ ਦੇ ਕੇ ਤੇ ਉਹ ਮਸਾਲਾ ਵਗੈਰਾ ਦੇਈਦਾ ਜਾਂ? ਨਹੀਂ, ਅਸੀਂ ਇੱਕ ਨਾਲ ਜੀ ਬਣਾਈ ਦੀ ਬੜੀ ਸਪੈਸ਼ਲ। ਅੱਛਾ, ਉਹ ਵੈਸੇ ਹੀ ਫੜ ਕੇ ਤੇ ਉਹਨੂੰ ਅਸੀਂ ਈਜ਼ੀ ਜਾਨਵਰ ਨੂੰ ਦੇ ਦਿੰਦੇ ਹਾਂ। ਠੀਕ ਹੈ, ਯਾਨੀ ਕਿ ਇਹ ਦੇਸੀ ਤਰੀਕਾ ਨਾ? ਹਾਂਜੀ, ਤੇ ਸ਼ਿਕੰਜਾ ਹੋਣਾ ਚਾਹੀਦਾ ਸੀ ਲੇਕਿਨ ਬਣਾਇਆ ਨਹੀਂ ਹਜੇ। ਜ਼ਬਰਦਸਤ, ਤੋ ਸਭ ਅਸੀਂ ਬਹੁਤ ਕੁਛ ਤੁਹਾਡੇ ਤੋਂ ਸਿੱਖਿਆ, ਬਹੁਤ ਜ਼ਿਆਦਾ ਸਾਨੂੰ, ਅਸੀਂ ਮੁਤਮਿਨ ਹੋਇਆ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੱਕ ਯੰਗ ਫਾਰਮਰ ਕਿਸ ਤਰ੍ਹਾਂ ਇੱਕ ਫਾਰਮਰ ਚਲਾ ਰਿਹਾ। ਅਤੇ ਬਹੁਤ ਸ਼ੁਕਰੀਆ, ਮਿਹਰਬਾਨੀ। ਉਮੀਦ ਹੈ ਕਿ ਜਿਹੜੇ ਦੋਸਤ ਤੁਹਾਡੀ ਗੱਲ ਸੁਣ ਰਹੇ ਨੇ ਤੁਹਾਡੀ ਗੱਲਾਂ ਤੋਂ ਬਹੁਤ ਜ਼ਿਆਦਾ ਫਾਇਦਾ ਹਾਸਲ ਕਰਨਗੇ।